ਹੋਰ ਵੀ ਦੋਸਤੋ ਕੀ ਹਾਲ ਚਾਲ ਹੈ। ਕਰੋ ਕੁਆਲਿਟੀ ਚੈੱਕ ਗਿਨੀ ਪਿਗਾਂ ਦੀ। ਤੇ ਜੇ ਕਿਸੇ ਭਰਾ ਨੂੰ ਖਰਗੋਸ਼ ਚਾਹੀਦੇ ਹੋਣ, ਗਿਨੀ ਪਿਗ ਚਾਹੀਦੇ ਹੋਣ, ਖਰਗੋਸ਼ਾਂ ਦਾ ਰੇਟ ਹੈਗਾ 850 ਰੁਪਏ ਪੇਅਰ ਤੇ ਗਿਨੀ ਪਿਗ ਦਾ ਰੇਟ ਹੈਗਾ 700 ਰੁਪਇਆ ਪੇਅਰ। ਫਿਕਸ ਰੇਟ ਹੈ ਤੇ ਕੋਈ ਮਾਨ ਸਮਾਨ ਨਹੀਂ ਹੁੰਦਾ। ਜੇ ਕਿਸੇ ਭਰਾ ਨੂੰ ਚਾਹੀਦੀ ਹੈ ਫੁੱਲ ਡੱਟ ਹੈਗੇ ਆਪਣੇ ਕੋਲ ਤੇ 45 ਨਾਗ ਹੈ। ਤਾਂ ਜੇ ਕਿਸੇ ਭਰਾ ਨੇ ਇਕੱਠੇ ਨਾਗ ਚੱਕਣੇ ਹੋਏ ਤਾਂ ਹੋਰ ਵੀ ਮਾਨ ਸਮਾਨ ਆਪਾਂ ਕਰ ਦਾਂਗੇ। ਕਰੋ ਕੁਆਲਿਟੀ ਚੈੱਕ ਜੇ ਕਿਸੇ ਭਰਾ ਨੂੰ ਗਿਨੀ ਪਿਗ ਚਾਹੀਦੇ ਹੋਣ। ਨਵੇਂ ਵੀਡੀਓ ਦੇਖਣ ਲਈ ਚੈਨਲ ਤੇ ਬਣੇ ਰਹੋ। ਧੰਨਵਾਦ।